ਆ ਦੇਖੋ ਬਾਈ ਪਰਾਲੀ ਪਰਾਲੀ ਨੂੰ ਰੋਲ ਕੀਤਾ ਹੋਇਆ ਮਸ਼ੀਨ ਦੇ ਨਾਲ ਆਪਾਂ ਵਿੰਡੋ ਦੀ ਸਕਰੀਨ ਤੇ ਨਹੀਂ ਲੱਗੇ ਹੁੰਦੇ ਸੀ ਇਦਾਂ ਦੇ ਬਣੇ ਹੁੰਦੇ ਹਨਾ ਲਵੀ ਬਾਈ ਇਹ ਜਗ੍ਹਾ ਨਾ ਮੈਂ ਇਟਲੀ ਉਟਲੀ ਦੀਆਂ ਵੀਡੀਓ 'ਚ ਦੇਖਦਾ ਹੁੰਦਾ ਜਿਹੜੇ ਟਰੈਵਲਰ ਘੁੰਮਣ ਜਾਂਦੇ ਹੁੰਦੇ ਸੀ ਸੋ ਆਪਾਂ ਵੀ ਚੱਲੇ ਹਾਂ ਉੱਦਾਂ ਦੀ ਜਗ੍ਹਾ ਇਟਲੀ ਨਹੀਂ ਸਾਡਾ ਇਹ ਕੈਨੇਡਾ ਹੈ ਵੀਰੇ ਕੈਨੇਡਾ ਦੇਖੋ ਬਾਈ ਗੁਫਾ ਗਾਫਾ ਹੀ ਬਣੀ ਹੋਈ ਆ ਇਹਦਾ ਕੀ ਚੱਕਰ ਆ ਜਾਨਵਰ ਨਾ ਨਿਕਲਿਆ ਬਾਈ ਬੂਟ ਪਿਆ ਦੇਖੋ ਦੇਖੋ ਬੂਟ ਪਿਆ ਕਿਸੇ ਦਾ ਜਾਨਵਰ ਤਾਂ ਨਹੀਂ ਖਾ ਗਿਆ ਇਹ ਬੰਦੇ ਨੂੰ ਕੌਣ ਸੀ ਇਹ ਆ ਜਾਓ ਬਾਈ ਤੁਹਾਨੂੰ ਗੁਫਾ ਗਾਫਾ ਜੀ ਉਹ ਦਿਖਾ ਦਈਏ ਮੈਂ ਕਹਿੰਦਾ ਆ ਜਾ ਦੇਖੋ ਹੈਗਾ ਕੁਛ ਗੁਫਾ ਓਏ ਕਿੱਦਾਂ ਬਈ ਮਿੱਤਰੋ ਕੀ ਹਾਲ ਚਾਲ ਆ ਤੁਹਾਡਾ ਸਾਰਿਆਂ ਦਾ ਠੀਕ ਠਾਕ ਮੈਂ ਕਿਹਾ ਤੁਹਾਨੂੰ ਅੱਜ ਲੈ ਕੇ ਚੱਲਦੇ ਹਾਂ ਸਪੈਸ਼ਲ ਜਗ੍ਹਾ ਸਸਕੈਚਵਨ ਦੇ ਵਿੱਚ ਜ਼ਿਆਦਾਤਰ ਬਈ ਮੈਂ ਤੁਹਾਨੂੰ ਬਸਕਾਨਾ ਲੈ ਕੇ ਦਿਖਾਈ ਆ ਰਜਾਈਨਾ ਦੇ ਵਿੱਚ ਬਈ ਹੈ ਵੀ ਬਸਕਾਨਾ ਲੇਕ ਅਤੇ ਅੱਜ ਆਪਾਂ ਨੂੰ ਜਾਣਾ ਪੈਣਾ ਪੂਰੇ 2 ਘੰਟੇ ਦੂਰ ਦੇਖੋ ਬਈ ਆਪਾਂ ਚੱਲੇ ਹਾਂ ਬਈ ਕਾਸਲ ਬਿਊਟ ਪੂਰਾ 1 ਘੰਟੇ 51 ਮਿੰਟ ਦਾ ਰਾਹ ਹੈ ਦੇਖੋ ਆਪਾਂ ਹੈਗੇ ਰਜਾਈਨਾ ਦੇ ਵਿੱਚ ਆ ਰਿਹਾ ਰਜਾਈਨਾ ਅਤੇ ਆਪਾਂ ਚੱਲੇ ਹਾਂ ਬਿਲਕੁਲ ਐਨ ਬਾਰਡਰ ਦੇ ਕੋਲ ਦੇਖੋ ਆਹ ਬਾਰਡਰ ਦੀ ਲਾਈਨ ਆ ਬਿਲਕੁਲ ਬਾਰਡਰ ਦੇ ਕੋਲ ਚੱਲੇ ਹਾਂ ਬਹੁਤ ਸੋਹਣੀ ਜਗ੍ਹਾ ਬਾਈ ਤੁਹਾਨੂੰ ਬਹੁਤ ਵਧੀਆ ਲੱਗੂਗੀ ਆਪਾਂ ਚੱਲਦੇ ਹਾਂ ਉੱਥੇ ਅਤੇ ਆਪਾਂ ਖੜੇ ਹਾਂ ਬਾਈ ਰਜਾਈਨਾ ਦੇ ਵਿੱਚ ਹਾਰਬਰ ਲੈਂਡਿੰਗ ਦੇਖੋ ਬਾਈ ਕਿੰਨੇ ਸੋਹਣੇ ਸੋਹਣੇ ਘਰ ਨੇ ਹਾਰਬਰ ਲੈਂਡਿੰਗ ਦੇ ਵਿੱਚ ਤੁਸੀਂ ਮੇਰੀ ਬੇਸਮੈਂਟ ਤਾਂ ਦੇਖੀ ਹੋਣੀ ਆ ਮੇਰਾ ਘਰ ਥੋੜ੍ਹਾ ਜਿਹਾ ਪੁਰਾਣਾ ਨਾ ਆਪਾਂ ਆਏ ਹਾਂ ਇੱਧਰ ਮੁੰਡੇ ਨੂੰ ਲੈ ਕੇ ਆਇਆ ਉਹ ਵਾਲੇ ਮੁੰਡੇ ਨੂੰ ਮਿਲਾਉਂਦੇ ਹਾਂ ਬਾਅਦ ਦੇ ਵਿੱਚ ਮੈਂ ਤੁਹਾਨੂੂੰ ਦਿਖਾਉਣੀ ਖੇਤ ਖੇਤਾਂ 'ਚ ਆਵਾਜ਼ ਸੁਣੋ ਇੰਡੀਆ ਵਾਲੀ ਸੁਣ ਰਹੀ ਆਹ ਵਾਲੀ ਆਵਾਜ਼ ਬਾਈ ਕਿਹੜਾ ਜਾਨਵਰ ਹੈ ਮੈਨੂੰ ਨਹੀਂ ਪਤਾ ਲੱਗਿਆ ਬਟ ਇੰਡੀਆ 'ਚ ਵੀ ਸੁਣਦੇ ਹੁੰਦੀ ਇੰਡੀਆ 'ਚ ਰਾਤ ਨੂੰ ਸੁਣਦੇ ਉਰੇ ਤਾਂ ਦਿਨ 'ਚ ਸੁਣਦੀ ਆ ਦਿਨੋਂ ਪਤਾ ਨਹੀਂ ਕੀ ਚੱਕਰ ਆ ਬਾਈ ਖੇਤਾਂ ਦੇ ਐਨ ਬਿਲਕੁਲ ਨਾਲ ਆਪਾਂ ਤੇ ਹੁਣ ਆਪਾਂ ਚੱਲਦੇ ਹਾਂ ਠੀਕ ਆ ਤੇ ਟਾਈਮ ਬਾਈ 6:30 ਹੋ ਗਏ 8:30 ਵਜੇ ਤੱਕ ਆਪਾਂ ਪਹੁੰਚ ਜਾਣਾ ਪੂਰੇ 2 ਘੰਟੇ ਠੀਕ ਆ ਚੱਲੀਏ ਬਾਈ ਮਿੱਤਰੋ ਹੈ ਤੇ ਆਹ ਮੇਰਾ ਭਰਾ ਹੈ ਬਾਈ ਤੇ ਆਹ ਭਰਾ ਦਾ ਬੈਸਟ ਫਰੈਂਡ ਆ ਕਿੱਦਾਂ ਹਰਪ੍ਰੀਤ ਠੀਕ ਆ ਚੱਲੀਏ ਵਧੀਆ ਤੇ ਬਾਈ ਦਾ ਘਰ ਬਾਈ ਇੱਥੇ ਆ ਤੇ ਆਪਾਂ ਚੱਲਦੇ ਹਾਂ ਹੁਣ ਬਾਕੀ ਬਾਈ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਲਾਈਕ ਕਰਿਓ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਆਪਾਂ ਚੱਲਦੇ ਆ ਜੋ ਦੇਖ ਲਓ ਬਈ ਆਹ ਜਗ੍ਹਾ ਯਾਦ ਕਰ ਲਿਓ ਜਿਹੜੇ ਵਿਹਲੇ ਆ ਨਾ ਉਰੇ ਸਸਕੈਚਵਨ ਦੇ ਵਿੱਚ ਜਿਨ੍ਹਾਂ ਨੂੰ ਕੁਛ ਲੱਭਣ ਨੂੰ ਨਹੀਂ ਮਿਲਦਾ ਸੋ ਇੱਥੇ ਜ਼ਰੂਰ ਚਲੇ ਆਇਓ ਪੂਰੇ 1 ਘੰਟੇ 51 ਮਿੰਟ ਦਾ ਰਾਹ ਹੈ ਠੀਕ ਆ ਸੋ ਆਪਾਂ ਨਿਕਲ ਗਏ ਦੇਖੋ ਬਾਈ ਹਾਰਬਰ ਲੈਂਡਿੰਗ ਦੇ ਘਰ ਕਿੰਨੇ ਸੋਹਣੇ ਸੋਹਣੇ ਤੇ ਘਰ ਬਾਈ ਬਸ 4-5 ਲੱਖ ਦੀ ਮਿਲ ਜਾਂਦੇ ਆ ਉਰੇ ਹਨਾ ਬਾਈ ਇੰਨੇ ਕੁ ਦੀ ਹੋਣਗੇ ਇੰਨੇ ਕੁ ਦੀਆਂ ਤੇ ਬਾਈ ਬਾਈ ਆਪਣੇ ਨਾਲ ਡਰਾਈਵ ਟਰੱਕ ਚਲਾਉਂਦਾ ਆਪਣੀ ਕੰਪਨੀ ਦੇ ਵਿੱਚ ਮੈਂ ਚੱਲ ਬਾਈ ਲੈ ਕੇ ਚੱਲਦੇ ਹਾਂ ਅਸੀਂ ਦੋਨੋਂ ਚੱਲੇ ਸੀ ਪਹਿਲਾਂ ਫਿਰ ਅਸੀਂ ਕਿਹਾ ਚੱਲ ਬਾਈ ਨੂੰ ਵੀ ਲੈ ਚੱਲਦੇ ਹਾਂ ਘੁੰਮਦੇ ਫਿਰਦੇ ਹਾਂ ਹਨਾ ਬਾਈ ਠੀਕ ਆ ਤੇ ਅੱਜ ਬਾਈ ਲੌਂਗ ਵੀਕ ਬਾਈ ਸੰਗਦਾ ਪਰ ਬੋਲਦਾ ਬਾਈ ਕੋਈ ਨੀ ਚੱਲੂਗਾ ਬਾਈ ਕਹਿੰਦਾ ਮੈਂ ਬੋਲਣਾ ਨੀ ਮੈਂ ਬੁਲਾਵਾਂਗੇ ਅਸੀਂ ਵੀਡੀਓ ਦੇ ਵਿੱਚ ਤੇ ਹੁਣ ਆਪਾਂ ਚੱਲਦੇ ਹਾਂ ਠੀਕ ਆ ਦਿਖਾਉਂਦੇ ਹਾਂ ਤੁਹਾਨੂੰ ਸਾਰਾ ਕੁਛ ਚਲੋ ਫਿਰ ਤੇ ਬਾਈ ਮੈਂ ਹੈਗਾ ਖਮਾਣੋ ਤੋਂ ਫਤਿਹਗੜ੍ਹ ਸਾਹਿਬ ਜ਼ਿਲ੍ਹਾ ਹੈ ਮੇਰਾ ਤੇ ਬਾਈ ਸਾਡੀ ਕਾਰਾਂ ਦੇ ਨੰਬਰ ਹੁੰਦੇ ਆ PV49 ਤੇ ਤੁਹਾਨੂੰ ਦਿਖਾਉਂਦੇ ਆ ਬਾਈ ਉਹ ਰਜਾਈਨਾ ਦੇ ਵਿੱਚ ਵੀ ਕਿਸੇ ਮੁੰਡੇ ਦਾ ਨੰਬਰ ਆ ਮੈਨੂੰ ਨਹੀਂ ਪਤਾ ਕਿਹੜਾ ਮੁੰਡਾ ਬਟ ਸਾਲ ਬਟ ਬਾਈ ਸਾਡੇ ਉੱਥੋਂ ਦਾ ਹੀ ਆ ਦੇਖੋ PV49 ਏ ਬਾਈ ਦੀ ਨੰਬਰ ਕਹਿੰਦੇ ਲਓ ਵੀ ਬਾਬਿਓ ਆਪਾਂ ਜਾ ਰਹੇ ਹਾਂ ਦੇਖੋ ਸੂਰਜ ਬਾਈ ਡੁੱਬਣ ਵਾਲਾ ਬਿਲਕੁਲ ਇਸ ਪਾਸੇ ਰਹਿ ਗਿਆ ਤੇ ਆਪਾਂ ਜਾ ਰਹੇ ਹਾਂ ਸਿੱਧਾ ਬਿਲਕੁਲ ਸਿੱਧਾ ਅਮਰੀਕਾ ਜਾਣਾ ਦੇਖੋ ਆਪਣਾ ਰਾਹ ਰਹਿ ਗਿਆ ਬਾਈ 31 ਮਿੰਟ ਦਾ ਤੇ ਆਹ ਆਪਾਂ ਇੱਥੇ ਪਹੁੰਚਣਾ ਤੇ ਆਹ ਰਹਿ ਗਿਆ ਬਾਈ ਬਲੈਕ ਲੈਨ ਆ ਨਾ ਇੱਥੋਂ ਸ਼ੁਰੂ ਹੋ ਜਾਂਦਾ ਅਮਰੀਕਾ ਮਤਲਬ ਆਪਾਂ ਬਿਲਕੁਲ ਅਮਰੀਕਾ ਦੇ ਕੋਲ ਚੱਲੇ ਹਾਂ ਤੇ ਆਪਾਂ ਜਾ ਰਹੇ ਹਾਂ ਹੌਲੀ ਹੌਲੀ ਠੀਕ ਆ ਮਿਲਦੇ ਹਾਂ ਤੁਹਾਨੂੰ ਉੱਥੇ ਜਾ ਕੇ ਲਓ ਵੀ ਮਿੱਤਰੋ ਕਹਿੰਦੇ ਲਵਪ੍ਰੀਤ ਸਿੰਘ ਥੱਕ ਗਏ ਨੇ ਥੋੜ੍ਹਾ ਜਿਹਾ ਕਹਿੰਦੇ ਰਾਹ ਰਹਿ ਗਿਆ 30 ਮਿੰਟ ਦਾ ਤੇ ਹੁਣ ਚਲਾਊਗਾ ਹੈਪੀ ਕਹਿੰਦੇ ਵੀਰੇ ਉਹ ਹੈਪੀ ਟਰੱਕ ਡਰਾਈਵਰ ਸਾਡਾ ਤੇ ਲੱਗੇ ਹਾਂ ਬਾਈ ਆਪਾਂ ਨਿਕਲਣ ਮਾੜਾ ਜਿਹਾ ਬਾਹਰ ਨਾਲੇ ਦਿਖਾਉਂਦੇ ਹਾਂ ਤੁਹਾਨੂੰ ਲੈ ਵੀ ਬਾਬਿਓ ਕਹਿੰਦੇ ਮੁੰਡਾ ਚਲਾਊਗਾ ਹੁਣ ਗੱਡੀ ਤੇ ਆਹ ਦੇਖੋ ਬਾਈ ਪਰਾਲੀ ਪਰਾਲੀ ਨੂੰ ਰੋਲ ਕੀਤਾ ਹੋਇਆ ਮਸ਼ੀਨ ਦੇ ਨਾਲ ਆਪਾਂ ਵਿੰਡੋ ਦੀ ਸਕਰੀਨ ਤੇ ਨਹੀਂ ਲੱਗੇ ਹੁੰਦੇ ਸੀ ਇਦਾਂ ਦੇ ਬਣੇ ਹੁੰਦੇ ਹਨਾ ਲਵੀ ਦੇਖਿਆ ਮੈਂ ਆਹ ਦੇਖੋ ਇਦਾਂ ਬੰਨਿਆ ਹੋਇਆ ਇਹ ਕਿਹਦੇ ਨਾਲ ਬੰਨਿਆ ਹੋਇਆ ਜਾਲ ਜਿਹਾ ਵੀ ਹੁੰਦਾ ਸਹੀ ਗੱਲ ਆ ਬਾਈ ਦੇਖੋ ਬਾਈ ਸਿਰਾ ਇਹਨੂੰ ਵੀ ਆਪਾਂ ਤਰਸਦੇ ਹੁੰਦੇ ਆ ਕਿਤੇ ਦੇਖਣ ਨੂੰ ਨਾ ਦੇਖ ਲਿਆ ਤੇ ਹੁਣ ਬਾਈ ਤੇ ਬਾਈ ਹੁਣ ਗੱਡੀ ਚਲਾਊਗਾ ਦੂਜਾ ਮੁੰਡਾ ਤੇ ਬਾਈ ਅੱਜ ਨਵੀਂ ਟੀ ਸ਼ਰਟ ਪਾਈ ਆ ਦੇਖੋ ਪਿਊਮਾ ਦੀ ਪੀਲੇ ਰੰਗ ਦੀ ਤੇ ਆ ਕੈਪਰੀ ਆਪਣੀ ਉਹੀ ਆ ਪੁਰਾਣੀ ਹੋਈ ਦੇਖੋ ਪਾਟੀਆਂ ਹੋਈਆਂ ਕੱਪੜੇ ਪਾਉਣਾ ਮੈਂ ਤੇ ਆ ਬੂਟ ਵੀ ਬਾਈ ਨਵੇਂ ਨੇ ਟ੍ਰਾਂਟੋ ਤੋਂ ਲੈ ਕੇ ਆਇਆ ਮੈਂ ਕਿਹਾ ਚੱਲ ਅੱਜ ਵੀਡੀਓ ਦੇ ਵਿੱਚ ਪਾ ਲਈਏ ਤੇ ਹੁਣ ਆਪਾਂ ਚੱਲਦੇ ਹਾਂ ਸੂਰਜ ਦੇਖੋ ਬਾਈ ਬਿਲਕੁਲ ਡੁੱਬਣ ਵਾਲਾ ਤੇ ਆਪਾਂ ਚੱਲਦੇ ਹਾਂ ਹਿੱਲ ਤੇ ਆਜੋ ਫਿਰ ਚਲੋ ਬਾਈ ਬਾਬਿਓ ਕਹਿੰਦੇ ਚੱਲੀਏ ਆਪਾਂ ਛੇਤੀ ਛੇਤੀ ਦੇਖੋ ਰਾਹ ਬਾਈ ਖਾਲੀ ਹੋਆ ਬਿਲਕੁਲ ਔਰ ਰਹਿ ਗਿਆ ਅਮਰੀਕਾ ਇੱਧਰ ਆਪਣਾ ਰਹਿ ਗਿਆ ਰਜਾਈਨਾ ਦੇਖੋ ਕੋਈ ਨਹੀਂ ਆ ਰਿਹਾ ਕੋਈ ਗੱਡੀ ਨਹੀਂ ਕੋਈ ਕੁਛ ਨਹੀਂ ਤੇ ਚਲੋ ਆਪਾਂ ਚੱਲੀਏ ਪੂਰੇ ਰਾਹ ਦੇ ਵਿੱਚ ਬਾਈ ਇੱਕੋ ਟਾਊਨ ਆਇਆ ਬਾਕੀ ਸਾਰੇ ਰਾਹ ਖੇਤ ਹੀ ਖੇਤ ਸੀਗੇ ਦੇਖੋ ਆ ਛੋਟਾ ਜਿਹਾ ਟਾਊਨ ਆ ਕੀ ਨਾਮ ਹੈ ਇਹਦਾ ਪਤਾ ਨਹੀਂ ਬੀਚ ਤੋਂ ਨਾਮ ਪੈਂਦਾ ਹੈ ਬੈਂਗੋ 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 ਨਾਮ ਆ ਬਾਈ ਪਤਾ ਨਹੀਂ ਕੀ ਆ ਬੈਂਗੋ ਤਾਂ ਉਦਾਂ ਹੀ ਹੱਸ ਕੇ ਕਹਿਦਾ ਬੈਂਗੋ ਬੈਂਗੋ ਆ ਬਾਈ ਆਹ ਟਾਊਨ ਦਾ ਨਾਮ ਦੇਖੋ ਛੋਟਾ ਜਿਹਾ ਟਾਊਨ ਸੀ ਲੰਘ ਗਿਆ ਆਪਣਾ ਰਾਹ ਰਹਿ ਗਿਆ ਜੀ ਦੇਖੋ
पूरे 21 मिनट का बस पहुंचने आप फिर थोनू दिखाने आप हिल इको हिल है कहने काफी वीडी जिदा की भी हुई दिखाने ਲੈ ਵੀ ਬਾਬੇ ਉਹ ਮੁੜ ਗਏ ਆਪਾਂ ਕੈਸਲ ਬੁੱਟੇ ਵਾਲੇ ਰਾਹ ਨੂੰ ਕੱਚਾ ਹੀ ਆ ਸੋ ਇਹਦੇ ਵਿੱਚ ਜਾਣਾ ਪੈਣਾ ਪੂਰੇ 7 ਕਿਲੋਮੀਟਰ ਦਾ ਠੀਕ ਆ ਜਾਂਦੇ ਹਾਂ ਹੌਲੀ ਹੌਲੀ ਦੇਖੋ ਬਾਈ ਕਿੰਨਾ ਸੋਹਣਾ ਯਾਰ ਕਿਆ ਗੱਲਬਾਤ ਆ ਦੇਖੋ ਇੱਦਾਂ ਜੇ ਤੇ ਪਹਾੜ ਹੋ ਗਏ ਸ਼ੁਰੂ ਅੱਜ ਤੱਕ ਕਦੇ ਦੇਖੇ ਹੀ ਨਹੀਂ ਇੱਦਾਂ ਦੇ ਮੈਂ ਚੱਲ ਅੱਜ ਦੇਖਦੇ ਹਾਂ ਸੋਹਣੇ ਲੱਗ ਰਹੇ ਨੇ ਦੇਖੋ ਉਹ ਘਰ ਵੀ ਸੀਗਾ ਉੱਧਰ ਚਲੋ ਚੱਲਦੇ ਹਾਂ ਬਾਈ ਕੱਚੇ ਰਾਹ ਹੌਲੀ ਹੌਲੀ ਜਾਂਦੇ ਹਾਂ ਸਾਡੀ ਗੱਡੀ ਦੇ ਟਾਇਰ ਵੀ ਖਰਾਬ ਆ ਬਾਕੀ ਬਾਈ ਦੇਖੋ ਬਾਈ ਸਿਗਨਲ ਇੱਥੇ ਜਮਾਂ ਹੀ ਨਹੀਂ ਦੇਖੋ ਜਮਾਂ ਹੀ ਨਹੀਂ ਆ ਰਿਹਾ ਸਿਗਨਲ ਇੱਦਾਂ ਹੀ ਜਾ ਰਹੇ ਹਾਂ ਸੋ ਥੋੜ੍ਹਾ ਹੀ ਰਹਿ ਗਿਆ ਠੀਕ ਆ ਪਹੁੰਚਣੇ ਵਾਲਿਆਂ ਤੁਹਾਨੂੰ ਦਿਖਾਉਂਦੇ ਹਾਂ ਦੇਖੋ ਗੇਟ ਬਣਿਆ ਉੱਥੇ ਲਿਖਿਆ ਸੀ ਗੇਟ ਐਟ ਗੇਟ ਬਟ ਖੁੱਲ੍ਹਾ ਹੀ ਆ ਕੋਈ ਚੱਕਰ ਨਹੀਂ ਕਰੋ ਬਈ ਚੈੱਕ ਮਿੱਤਰੋ ਪਹੁੰਚ ਗਏ ਕਾਸਲ ਹਿੱਲ ਕੋਲ ਇੱਦਾਂ ਲੱਗਦਾ ਬਾਈ ਜਿੱਦਾਂ ਡਾਇਨਾਸੌਰ ਵਾਲੀਆਂ ਜਗ੍ਹਾ ਕੋਲ ਆ ਗਏ ਹੁੰਦੇ ਹਾਂ ਦੇਖੋ ਬਾਈ ਤੁਹਾਨੂੰ ਬਾਈ ਸਕਰੀਨ ਦੇ ਵਿੱਚ ਤਾਂ ਸਵਾਰ ਕੇ ਦਿਖ ਨਹੀਂ ਰਿਹਾ ਹੋਣਾ ਬਟ ਬਾਈ ਬਹੁਤ ਸੋਹਣੀ ਜਗ੍ਹਾ ਮਸਟ ਵਿਜ਼ਿਟ ਆਏ ਤੁਸੀਂ ਸਸਕੈਚਵਨ ਦੇ ਨੇੜੇ ਤੇੜੇ ਕਿਤੇ ਵੀ ਰਹਿੰਦੇ ਆ ਨਾ ਸਸਕਟੂਨ ਜਾਂ ਕਿਤੇ ਵੀ ਸੋ ਜ਼ਰੂਰ ਆਇਓ ਠੀਕ ਆ ਬਾਕੀ ਆਪਾਂ ਉੱਥੇ ਚੱਲੇ ਹਾਂ ਦੇਖਦੇ ਹਾਂ ਕੀ ਬਣਦਾ ਠੀਕ ਆ ਕੋਈ ਜਾਨਵਰ ਨਾ ਹੋਵੇ ਯਾਰ ਕਿੱਦਾਂ ਕੀ ਮਾਹੌਲ ਬਣੂ ਠੀਕ ਹੋ ਦੇਖਦੇ ਹਾਂ ਚਲੋ ਬਾਈ ਜਾਨਵਰ ਹੋਇਆ ਅਸੀਂ ਭੱਜੇ ਆਉਣਾ ਨਹੀਂ ਜਾਣਾ ਦੇਖੋ ਕਿੰਨੀ ਸੋਹਣੀ ਹਿੱਲ ਜਾਣਾ ਬਾਈ ਘੁੰਮ ਕੇ ਆਏ ਦੇ ਉੱਤੇ ਵਾਲੀ ਦੀ ਸੋ ਬਿਲਕੁਲ ਗੱਡੀ ਆਪਾਂ ਕੋਲ ਲੈ ਜਾਣੀ ਉਹਦੇ ਠੀਕ ਆ ਜੀ ਤੁਹਾਨੂੰ ਦਿਖਾਉਂਦੇ ਆ ਕਾਸਲ ਹਿੱਲ ਕਹਿੰਦੇ ਕਾਸਲ ਹਿੱਲ ਬਾਕੀ ਬਈ ਪ੍ਰਾਈਵੇਟ ਪ੍ਰਾਪਰਟੀ ਲਿਖਿਆ ਹੋਇਆ ਬਟ ਫਿਰ ਵੀ ਅਸੀਂ ਜਾ ਰਹੇ ਹਾਂ ਕੋਲ ਪਹੁੰਚਦੇ ਹਾਂ ਆਪਾਂ ਦੇਖਦੇ ਹਾਂ ਕੀ ਮਾਹੌਲ ਆ ਕਰੋ ਵੀ ਚੈੱਕ ਮਿੱਤਰੋ ਪਹੁੰਚ ਗਏ ਆ ਜਾਓ ਦੇਖੀਏ ਬਾਹਰ ਜਾ ਕੇ ਦੇਖੋ ਇੱਧਰ ਵੀ ਬਾਈ ਹਿੱਲਾਂ ਤੇ ਆਹ ਦੇਖੋ ਬਾਈ ਪੈਲਟ ਬਿਊਟ ਯੇ ਕਿੰਨਾ ਸੋਹਣਾ ਸਿਰ ਹੈ ਲਵੀ ਲੈ ਫੋਟੋਆਂ ਖਿੱਚਣ ਲੱਗ ਗਏ ਮੁੰਡੇ ਕਹਿੰਦੇ ਦੇਖੋ ਬਾਈ ਕਿਆ ਚੀਜ਼ ਆ ਨਾ ਕੁਦਰਤ ਇਹ ਤਾਂ ਮੈਨੂੰ ਮਿੱਟੀ ਦਾ ਲੱਗਦਾ ਮਿੱਟੀ ਦਾ ਨਹੀਂ ਬਾਈ ਦੇਖੋ ਬਾਈ ਗੁਫਾ ਗਾਫਾ ਹੀ ਬਣੀ ਹੋਈ ਆ ਤਾਂ ਕੀ ਚੱਕਰ ਆ ਜਾਨਵਰ ਨਾ ਨਿਕਲਿਆ ਬਾਈ ਬੂਟ ਪਿਆ ਦੇਖੋ ਦੇਖੋ ਬੂਟ ਪਿਆ ਕਿਸੇ ਦਾ ਜਾਨਵਰ ਤਾਂ ਨਹੀਂ ਖਾ ਗਿਆ ਇਹ ਬੰਦੇ ਨੂੰ ਕੌਣ ਸੀ ਇਹ ਤੇ ਬਾਈ ਦੇਖੋ ਆਹ ਲਿਖਿਆ ਹੋਇਆ ਕਾਸਲ ਬੁੱਟੇ ਇਜ਼ ਹੇਅਰ ਟੂ ਇੰਜੋਏ ਨੋਟ ਕੈਂਪਿੰਗ ਨੋਟ ਫਾਇਰਸ ਨੋ ਹਾਈਕਿੰਗ ਬਿਯੋਂਡ ਦਿਸ ਬੁੱਟੇ ਸੋ ਬਾਈ ਆਪਾਂ ਇੱਥੇ ਤੱਕੇ ਆ ਫੋਟੋਆਂ ਖਿੱਚ ਸਕਦੇ ਹਾਂ ਸੋ ਉੱਪਰ ਨਹੀਂ ਚੜ੍ਹ ਸਕਦੇ ਇਹਦਾ ਕੁਛ ਪਤਾ ਨਹੀਂ ਕਦ ਗਿਰ ਜਾਵੇ ਮਿੱਟੀ ਦਾ ਹੀ ਲੱਗਦਾ ਹੈ ਨਾ ਇਹ ਕੀ ਚੱਕਰ ਆ ਦੇਖੋ ਸਾਡੀ ਘਾਤਕ ਵੀ ਕਿੰਨੀ ਸੋਹਣੀ ਲੱਗਦੀ ਆ ਕੋਲ ਖੜੀ ਅਸੀਂ ਸੋਚ ਤਾਂ ਰਹੇ ਹਾਂ ਬਾਈ ਅੱਗੇ ਜਾਈਏ ਜਾਵਾਂਗੇ ਵੈਸੇ ਇੱਡਾ ਦਾ ਡਰ ਨਹੀਂ ਕੋਈ ਦੇਖੋ ਬਾਈ ਲਵੀ ਨੇ ਥੋੜ੍ਹੀ ਚੱਕ ਲਈ ਕਹਿੰਦਾ ਕੋਈ ਜਾਨਵਰ ਵੀ ਹੋ ਸਕਦਾ ਉਹਦੇ ਅੰਦਰ ਆਹ ਦੇਖੋ ਬਾਈ ਗੁਫਾ ਬਣੀ ਹੋਈ ਆ ਲੱਗਦਾ ਵੀ ਪਤਾ ਨਹੀਂ ਕੋਈ ਚੱਕਰ ਵੀ ਹੋ ਸਕਦਾ ਯੇ ਬਾਈ ਟਰੱਕਾਂ ਵਾਲਿਆਂ ਕੋਲ ਕਹਿੰਦੇ ਥੋੜ੍ਹੀਆਂ ਹੁੰਦੀਆਂ ਨੇ ਸੋ ਅਸੀਂ ਗੱਡੀ 'ਚ ਰੱਖੀ ਹੋਈ ਸੀ ਇਹੀ ਕੱਢ ਲਈ ਅਸੀਂ ਕਿਹਾ ਚੱਲ ਇੱਕ ਚੀਜ਼ ਚਾਹੀਦੀ ਆ ਚਲੋ ਬਈ ਮਿੱਤਰੋ ਆਪਾਂ ਚੱਲੇ ਆ ਨੇੜੇ ਉੱਪਰ ਨਹੀਂ ਚੜ੍ਹਨ ਲੱਗੇ ਬਸ ਨੇੜੇ ਤੇੜੇ ਦੇਖ ਕੇ ਆਉਂਦੇ ਹਾਂ ਕੀ ਮਾਹੌਲ ਆ ਸਿਰਾ ਲੱਗਿਆ ਪਿਆ ਕਹਿੰਦੇ ਦੇਖੋ ਬਾਈ ਇਹ ਜਗ੍ਹਾ ਨਾ ਮੈਂ ਇਟਲੀ ਉਟਲੀ ਦੀਆਂ ਵੀਡੀਓ 'ਚ ਦੇਖਦਾ ਹੁੰਦਾ ਜਿਹੜੇ ਟਰੈਵਲਰ ਘੁੰਮਣ ਜਾਂਦੇ ਹੁੰਦੇ ਜੀ ਸੋ ਆਪਾਂ ਵੀ ਚੱਲੇ ਹਾਂ ਉੱਦਾਂ ਦੀ ਜਗ੍ਹਾ ਇਟਲੀ ਨਹੀਂ ਸਾਡਾ ਇਹ ਕੈਨੇਡਾ ਹੈ ਵੀਰੇ ਕੈਨੇਡਾ ਜਾਣਾ ਬਾਈ ਆਪਾਂ ਧਿਆਨ ਨਾਲ ਵੀਰੇ ਨੇ ਥੋੜ੍ਹੀ ਚੱਕੀ ਹੋਈ ਆ ਸਾਡੇ ਕੋਲ ਥੋੜ੍ਹੀ ਹੋ ਸੀਗੀ ਦੇਖੋ ਬਾਈ ਗੱਡੀਆਂ ਗੁੱਡੀਆਂ ਤਾਂ ਬਹੁਤ ਆਉਂਦੀਆਂ ਨੇ ਉਰੇ ਯੇ ਮੁੰਡਾ ਵੀਡੀਓ ਬਣਾਉਂਦਾ ਹੁੰਦਾ ਕਹਿੰਦੇ ਦੇਖੋ ਬਾਈ ਕਿਆ ਚੀਜ਼ ਆ ਨਾ ਕਾਹਦਾ ਬਣਿਆ ਯਾਰ ਇਹ ਮਿੱਟੀ ਆ ਕੀ ਆ ਇਹ ਚੀਜ਼ ਆ ਯਾਰ ਇਹ ਗੋਡਾ ਦੇਖੋ ਬਾਈ ਕਿਆ ਚੀਜ਼ ਆ ਹਨਾ ਸਿਰਾ ਹੀ ਲੱਗਿਆ ਪਿਆ ਤਾਂ ਘੁੰਮ ਕੇ ਚੱਲਦੇ ਹਾਂ ਆਹ ਕੀ ਚੀਜ਼ ਆ ਗੁਫਾ ਜੀ ਦੇਖੀਏ ਬਾਈ ਆ ਜਾਓ ਬਾਈ ਤੁਹਾਨੂੰ ਗੁਫਾ ਗਾਫਾ ਜੀ ਉਹ ਦਿਖਾ ਦਈਏ ਮੈਂ ਕਹਿੰਦਾ ਆ ਜਾ ਦੇਖੋ ਹੈਗਾ ਕੁਛ ਗੁਫਾ ਓਏ ਨਹੀਂ ਜਾਣਾ ਹਨਾ ਪੈੜਾਂ ਨੇ ਐਂ ਤਾਂ ਬਾਈ ਆ ਦੇਖੋ ਨਾਮ ਨੂੰ ਲਿਖਿਆ ਲੋਕਾਂ ਨੇ ਗਏ ਹੋਏ ਨੇ ਛੱਡ ਆਪਾਂ ਤਾਂ ਕੀ ਜਾਣਾ ਛੱਡੋ ਆਓ ਦੇਖਦੇ ਹਾਂ ਕੀ ਆ ਜੋ ਚੱਲੀਏ ਦੇਖੋ ਬਾਈ ਕਿਆ ਘੈਂਟ ਜਗ੍ਹਾ ਦੇਖੋ ਹਨਾ ਸਿਰਾ ਲੱਗਿਆ ਪਿਆ ਨਾ ਉੱਧਰ ਬਾਈ ਟਾਊਨ ਵੀ ਆ ਦੇਖੋ ਆਹ ਗੱਡੀ ਵੀ ਆ ਰਹੀ ਆ ਉਹ ਦੇਖੋ ਗੱਡੀ ਆ ਰਹੀ ਹੈ ਨਾ ਨਹੀਂ ਆਉਂਦਾ ਦੇਖੋ ਬਾਈ ਕਿਆ ਚੀਜ਼ ਆ ਉਹ ਤਾਂ ਮੁੜ ਗਿਆ ਨਹੀਂ ਮੁੜਿਆ ਜੇ ਆ ਗਿਆ ਆ ਗਿਆ ਆਪਾਂ ਗੱਡੀ ਤੋਰ ਲਾਂਗੇ ਦੇਖੋ ਬਾਈ ਕੀ ਆ ਉੱਪਰ ਚੱਲਦੇ ਹਾਂ ਆ ਜਾਓ ਉਹ ਮੁੜ ਗਿਆ ਉਹ ਮੁੜ ਗਿਆ ਆ ਜਾਓ ਆਹ ਦੇਖਦੇ ਹਾਂ ਪਹਿਲਾਂ ਕੀ ਆ ਗੁਫਾ ਹੈ ਆਏ ਨਾ ਗਏ ਦੇਖੋ ਬਾਈ ਗੁਫਾ ਕਿਤੇ ਵਿੱਚ ਕੁਛ ਬੈਠਾ ਹੀ ਨਾ ਹੋਵੇ ਜਾ ਕੇ ਆ ਤਾਂ ਲਵੀ ਅੰਦਰ ਯੇ ਨਹੀਂ ਨਹੀਂ ਜਾਣਾ ਨਹੀਂ ਜਾਣਾ ਨਹੀਂ ਜਾਣਾ ਉਹ ਗੱਡੀ ਆਪਣੀ ਗੱਡੀ ਉੱਥੇ ਚੱਲਦੇ ਹਾਂ ਛੱਡੋ ਖੇੜਾ ਆ ਜਾਓ ਲੈ ਵੀ ਬਾਬਿਓ ਥੱਕ ਗਿਆ ਮੈਂ ਤਾਂ ਭੱਜ ਭੱਜ ਆ ਉੱਥੋਂ ਭੱਜ ਗਏ ਹਾਂ ਬਸ ਉੱਥੇ ਤੱਕ ਗਏ ਹਾਂ ਹੈਗਾ ਤਾਂ ਬਹੁਤ ਉੱਚਾ ਜਾ ਸਕਦੇ ਹਾਂ ਬਟ ਟਾਈਮ ਥੋੜ੍ਹਾ ਨਾ ਰਾਤ ਆਉਣੇ ਵਾਲੀ ਆ ਸੋ ਅਸੀਂ ਚੱਲੇ ਹਾਂ ਉੱਧਰ ਨੂੰ ਘੁੰਮਣ ਗਾਹਾਂ ਦੇਖਦੇ ਹਾਂ ਉੱਧਰ ਪਿਛਲੇ ਪਾਸੇ ਕੀ ਆ ਠੀਕ ਆ ਬਾਈ ਚਲੋ ਫਿਰ
ਲੈ ਵੀ ਬਾਬੇ ਉਹ ਜਾ ਰਿਹਾ ਦੇਖੋ ਇੱਧਰ ਵੀ ਪਤਾ ਨਹੀਂ ਕੀ ਬਣਿਆ ਟੁੱਟਿਆ ਪਿਆ ਦੇਖੋ ਉੱਦਾਂ ਤਾਂ ਹੀ ਕਹਿੰਦੇ ਹਾਂ ਬਾਈ ਬਾਹਲਾ ਨੇੜੇ ਨਾ ਜਾਓ ਕਹਿੰਦੇ ਜੇ ਗਿਰਨ ਦਾ ਵੀ ਖਤਰਾ ਸੋਪਾਂ ਕੋਈ ਨਹੀਂ ਸਾਈਡ ਦੀ ਹੌਲੀ ਹੌਲੀ ਚੱਲਦੇ ਹਾਂ ਦੇਖਦੇ ਹਾਂ ਕੀ ਮਾਹੌਲ ਆ ਵੈਸੇ ਤਾਂ ਬਾਈ ਬਹੁਤ ਲੋਕ ਆਉਂਦੇ ਨੇ ਦੇਖੋ ਆਹ ਦੇਖੋ ਨਾਮ ਨੂਮ ਬਣੇ ਹੋਏ ਆਹ ਦੇਖੋ ਈ ਪਲੱਸ ਯੇ ਲੈ ਵੀ ਕਹਿੰਦੇ ਵੀਰਾ ਫੋਟੋਆਂ ਖਿਚਾ ਰਿਹਾ ਖਿਚਾਲਾ ਫੋਟੋਆਂ ਖਿਚਾ ਰਿਹਾ ਬਾਈ ਇੱਧਰ ਦੇਖੋ ਕਿੰਨਾ ਸੋਹਣਾ ਦੇਖੋ ਇੱਧਰ ਵੀ ਪਹਾੜ ਪਹਾੜ ਆਪਣੀ ਗੱਡੀ ਰਹਿ ਗਈ ਉੱਧਰ ਸੋ ਇੱਦਾਂ ਹੀ ਘੁੰਮ ਫਿਰ ਰਹੇ ਹਾਂ ਮੈਂ ਤਾਂ ਕਹਿੰਦਾ ਜ਼ਰੂਰ ਆਇਓ ਇੱਕ ਵਾਰ ਦੇਖਣ ਔਰ ਤੁਸੀਂ ਡਰੀ ਹੋ ਜਾਂਦੇ ਹੋ ਬਾਈ ਜਿਹਨਾਂ ਨੂੰ ਬਾਈ ਟਰੈਕਿੰਗ ਟਰੂਕਿੰਗ ਵਧੀਆ ਲੱਗਦੀ ਹੈ ਨਾ ਘੁੰਮਣਾ ਫਿਰਨਾ ਉਹ ਤਾਂ ਜ਼ਰੂਰ ਆਇਓ ਠੀਕ ਆ ਜੇ ਤੁਸੀਂ ਸਕੈਚਵਨ ਦੇ ਵਿੱਚ ਬੋਰ ਹੋਗੇ ਫਿਰ ਵੀ ਜ਼ਰੂਰ ਆਇਓ ਬਹੁਤ ਵਧੀਆ ਜਗ੍ਹਾ ਘੁੰਮਣ ਫਿਰਨ ਨੂੰ ਮਤਲਬ ਬਾਈ ਸੱਚੀ ਦੱਸਦਾ ਤੁਹਾਨੂੰ ਸਕਰੀਨ 'ਚ ਜੋ ਜਿੱਦਾਂ ਦਿਖ ਰਿਹਾ ਉਹ ਦਿਖ ਰਿਹਾ ਹੋਵੇ ਬਟ ਸੱਚੀ ਬਹੁਤ ਸੋਹਣੀ ਜਗ੍ਹਾ ਮਤਲਬ ਡਿਫਰੈਂਟ ਆ ਕੈਨੇਡਾ ਦੇ ਵਿੱਚ ਕੁਛ ਡਿਫਰੈਂਟ ਲੱਗ ਰਿਹਾ ਵੇ ਵੀ ਆਪਾਂ ਕਿੱਥੇ ਆਏ ਯੇ ਫੋਟੋ ਖਿਚਾਉਣ ਨੂੰ ਕਹਿੰਦਾ ਬਾਈ ਮੁੰਡਾ ਖਿੱਚ ਦਿੰਦੇ ਹਾਂ ਯੇ ਬਹੁਤ ਸੋਹਣੀ ਜਗ੍ਹਾ ਬਾਈ ਦੇਖੋ ਇੱਧਰ ਰਹਿ ਗਿਆ ਅਮੈਰੀਕਾ ਠੀਕ ਆ ਉਹ ਤੋਂ ਅੱਗੇ ਥੋੜ੍ਹੀ ਜਿਹੀ ਆ ਬਸ ਮੈਨੂੰ ਲੱਗਦਾ 10 ਕਿਲੋਮੀਟਰ ਅੱਗੇ ਅਮੈਰੀਕਾ ਸ਼ੁਰੂ ਹੋ ਜਾਂਦਾ ਅਤੇ ਆਪਣਾ ਰਜਾਈਨਾ ਸਸਕੈਚਵਨ ਬਾਈ ਸਾਰਾ ਉੱਧਰ ਨੂੰ ਆ ਠੀਕ ਆ ਅਤੇ ਬਾਕੀ ਗੁਫਾ ਗਾਫਾ ਦੇਖ ਲਓ ਬਾਈ ਗੁਫਾ ਜੀਆਂ ਹੈਗੀਆਂ ਨੇ ਜਾ ਵੀ ਸਕਦੇ ਹਾਂ ਅਸੀਂ ਹੈਗੀ ਤਿੰਨ ਆ ਬਾਈ ਜੇ ਅਸੀਂ ਜ਼ਿਆਦਾ ਜਾਣੇ ਹੁੰਦੇ ਨਾ ਅਸੀਂ ਪੱਕਾ ਅੰਦਰ ਵੀ ਦੇਖ ਕੇ ਆਉਣਾ ਸੀ ਕੀ ਮਾਹੌਲ ਆ ਪਰ ਕੋਈ ਚੱਕਰ ਨਹੀਂ ਵੀਰੇ ਤੈਨੂੰ ਕੀ ਹੋ ਗਿਆ ਵੀਰਾ ਉੱਦਾਂ ਹੀ CID ਬਣਿਆ ਫਿਰਦਾ ਕਹਿੰਦੇ ਸਾਡਾ ਕਦੇ ਕਹਿ ਦਿੰਦਾ ਬਾਈ ਵੀ ਉਰੇ ਗੱਡੀ ਲੰਘੀ ਆ ਕਦੇ ਕਹਿੰਦਾ ਇੰਨੇ ਟਾਈਮ ਪਹਿਲਾਂ ਲੰਘੀ ਆ ਮਤਲਬ CID ਬਹੁਤ ਦੇਖਦਾ ਕਹਿੰਦਾ ਸਾਡਾ ਭਰਾ ਅਤੇ ਬਾਬੇ ਆਪਾਂ ਜਾ ਰਹੇ ਹਾਂ ਉੱਤੇ ਵਾਲੀ ਦੀ ਘੁੰਮ ਕੇ ਠੀਕ ਆ ਆਪਾਂ ਗੱਡੀ ਲੈ ਕੇ ਆਏ ਸੀ ਉਹ ਥੋਰੇ ਤੱਕ ਅਤੇ ਆਹ ਦੇਖੋ ਪੱਥਰ ਆ ਗਈ ਆ ਬਾਈ ਪੱਥਰ ਸਿਓ ਪੱਥਰ ਪਿਆ ਅਤੇ ਜਾ ਰਹੇ ਹਾਂ ਬਾਈ ਇੱਦਾਂ ਹੀ ਆ ਠੀਕ ਆ ਵੈਸੇ ਸਾਈਕਲ ਸੂਕਲਾਂ ਵਾਲਿਆਂ ਦੇ ਵੀ ਬਾਈ ਟਾਇਰ ਬਣੇ ਹੋਏ ਨੇ ਲੋਕ ਸਾਈਕਲਾਂ ਸੂਕਲਾਂ 'ਤੇ ਨਾ ਸਾਈਕਲਿੰਗ ਵੀ ਕਰਦੇ ਨੇ ਉਰੇ ਸੋ ਵਧੀਆ ਬਾਈ ਘੁੰਮਣ ਫਿਰਨ ਨੂੰ ਜ਼ਰੂਰ ਆਓ ਠੀਕ ਆ ਕੈਸਲ ਬੁੱਟੇ ਆਹ ਦੇਖੋ ਬਾਈ ਕੋਈ ਲੰਘਿਆ ਪਹਿਲਾਂ ਉਰੇ ਆਉਂਦੇ ਆ ਮਤਲਬ ਘੁੰਮਣ ਵੈਸੇ ਤਾਂ ਲਿਖਿਆ ਪ੍ਰਾਈਵੇਟ ਪ੍ਰੋਪਰਟੀ ਬਟ ਫਿਰ ਵੀ ਆਈ ਜਾਂਦੇ ਲੋਕ ਆ ਜਾ ਵੀਰੇ ਕੀ ਆ ਆਹ ਵੀਰਾ ਸਾਡਾ CID ਵਾਲਾ ਦੱਸ ਵੀਰੇ ਕਿੰਨੇ ਕੁ ਬੰਦੇ ਆਏ ਹੋਣੇ ਅੱਜ ਪੂਰੇ ਦਿਨ 'ਚ ਤੇ ਬਾਈ ਦੇਖੋ ਕਿਆ ਸੋਹਣੀ ਕ੍ਰੀਏਸ਼ਨ ਆ ਦੇਖੋ ਹਨਾ ਆਹ ਕਿੱਦਾਂ ਲਾਈਨ ਬਣੀ ਹੋਈ ਆ ਕਿੰਨੇ ਸਾਲ ਪਹਿਲਾਂ ਬਣਿਆ ਹੋਊ ਵੀਰੇ ਕੀ ਲੱਗਦਾ ਤੇ ਦੇਖੋ ਤਾਂ ਸਹੀ ਬਈ ਆਹ ਲਾਈਨ ਪਤਾ ਨੀ ਕਾਹਦੀ ਜਾ ਰਹੀ ਆ ਕਿੱਦਾਂ ਹਨਾ ਕੀ ਸਿਸਟਮ ਕਦੋਂ ਦਾ ਖੜਾ ਹੈ ਹਨਾ ਮਿੱਟੀ ਜੀ ਦਾ ਬਣਿਆ ਹੋਇਆ ਟੁੱਟਦਾ ਵੀ ਆ ਮਿੱਟੀ ਦਾ ਤਾਂ ਨੀ ਹੈਗਾ ਦੇਖੋ ਹਾਂ ਟੁੱਟਦਾ ਮਿੱਟੀ ਉਹ ਆ ਨਵੇਂ ਬੂਟ ਆ ਬਾਈ ਨਾਇਕੀ ਦੇ ਦੇਖੋ ਖਰਾਬ ਕਰ ਲਏ ਪਹਿਲੇ ਦਿਨ ਅੱਜ ਪਾ ਕੇ ਪੱਥਰ ਵੀ ਨੇ ਹਾਂ ਤੇ ਬਾਬਿਓ ਜਾ ਰਹੇ ਹਾਂ ਦੇਖੋ ਪਹੁੰਚ ਗਏ ਆਪਾਂ ਗੱਡੀ ਕੋਲ ਉਹ ਰਹੀ ਆਪਣੀ ਕਾਰ ਯੇ ਇੱਥੋਂ ਤੁਰੇ ਸੀ ਉੱਤੇ ਵਾਲੀ ਦੀ ਘੁੰਮਿਆ ਬਾਈ ਅਤੇ ਲਓ ਬਈ ਦਿਖਾਤਾ ਤੁਹਾਨੂੰ ਸਾਰਾ ਕੁਛ ਠੀਕ ਆ ਇੱਥੇ ਆ ਸਕਦੇ ਆ ਬਹੁਤ ਸੋਹਣੀ ਜਗ੍ਹਾ ਬਾਈ ਰਜਾਈਨਾ ਤੋਂ ਬਾਈ 2 ਘੰਟੇ ਡਰਾਈਵ ਆ ਇੱਧਰ ਰਹਿ ਗਿਆ ਅਮੈਰੀਕਾ ਸਾਰਾ ਕੁਛ ਤੁਹਾਨੂੰ ਦਿਖਾਤਾ ਹੁਣ ਅਸੀਂ ਚੱਲੇ ਹਾਂ ਟਾਈਮ ਬਹੁਤ ਹੋ ਗਿਆ ਟਾਈਮ ਮੈਂ ਤੁਹਾਨੂੰ ਦੱਸੇ ਦਿੰਦਾ ਰਾਤ ਦੇ ਬਾਈ 8:44 ਹੋ ਗਏ ਅਤੇ ਹੁਣ ਅਸੀਂ ਚੱਲੇ ਹਾਂ ਠੀਕ ਆ ਬਾਈ ਗੁੱਡ ਸੀਗਾ ਐਕਸਪੀਰੀਅੰਸ ਬਹੁਤ ਵਧੀਆ ਕਹਿੰਦੇ ਮੁੰਡੇ ਥੱਕ ਗਏ ਪਾਣੀ ਪੂਣੀ ਪੀਣ ਲੱਗਿਆ ਸੋ ਹੁਣ ਮੈਂ ਵੀ ਚੱਲਦਾ ਠੀਕ ਆ ਤੁਸੀਂ ਜ਼ਰੂਰ ਆਇਓ ਬਹੁਤ ਸੋਹਣੀ ਜਗ੍ਹਾ ਅਤੇ ਬਾਕੀ ਵੀਡੀਓ ਦੱਸਿਓ ਬਾਈ ਕਿੱਦਾਂ ਲੱਗੀ ਵਧੀਆ ਲੱਗੀ ਲਾਈਕ ਕਰਿਓ ਚੈਨਲ ਨੂੰ ਸਬਸਕ੍ਰਾਈਬ ਕਰਿਓ ਅਤੇ ਮਿਲਦੇ ਹਾਂ ਤੁਹਾਨੂੰ ਨੈਕਸਟ ਵੀਡੀਓ 'ਚ ਬਾਏ।